ਆਦਰਮ ਰਹੀਮ ਮੀਡੀਆ ਦੇ ਮੈਂ ਆਦਰੇ ਭਰਾਵਾਂ ਰਹੀਮ ਸੁਨੇਹਾ ਦੇਣਾ ਚਾਹੁੰਦਾ ਵੀ ਇਸ ਤੋਂ ਮਾੜਾ ਸਮਾਂ ਰੱਬ ਨਾ ਕਿਸੇ ਨੂੰ ਦਿਖਾਵੇ ਤੇ ਨਾ ਆ ਸਕਦਾ ਇਸ ਟਾਈਮ ਤੇ ਕੋਈ ਵੀ ਜਿਹੜਾ ਸਿਵਲ ਵਾਲਾ ਤੇ ਜੇ ਪੁਲਿਸ ਵਾਲਾ ਇੱਥੇ ਕੋਈ ਪੁਲਿਸ ਵੱਲੋਂ ਵੀ ਪ੍ਰੋਬਲਮ ਨਹੀਂ ਆਈ ਲੋਕਲ ਐਸਟੋ ਕਹਿ ਲਓ ਜਾਂ ਡੀ ਐਸ ਪੀ ਜਿਹੜਾ ਕੋਈ ਇਸ ਐਸੇ ਮਾੜੀ ਘੜੀ 'ਚ ਵੀ ਜਿਹੜਾ ਕਿਸੇ ਦਾ ਸਪੈਸ਼ਲ ਕੋਈ ਮਤਵੰਨਾ ਜਾਂ ਸਪੈਸ਼ਲ ਪੁੱਤ ਬਣ ਕੇ ਆਉਂਦਾ ਨਾ ਉਹ ਪਾਰਟੀ ਵੱਲੋਂ ਯਾਦ ਰੱਖਿਆ ਜਾਊਗਾ ਅਤੇ ਆਉਣ ਵਾਲੇ ਸਮੇਂ 'ਤੇ ਜਦੋਂ 2 ਸਾਲ ਬਾਅਦ ਅਤੇ ਉਹਨੂੰ ਸਰਕਾਰ ਬਣਦੀ ਹੈ ਅਤੇ ਪਾਰਟੀ ਦੇ ਉਹਨੂੰ ਉਹਦਾ ਮੁਆਵਜ਼ਾ ਫਿਰ ਜਿਹੜਾ ਹੈ ਨਾ ਉਹ ਸੂਲ ਸਮੇਤ ਮੋੜਿਆ ਜਾਊਗਾ ਤਾਂ ਫਿਰ ਸਿਵਲ ਵਾਲੇ ਪ੍ਰਸ਼ਾਸਨ ਵਾਲਿਆਂ ਨੂੰ ਅਤੇ ਦੂਜਿਆਂ ਨੂੰ ਪੁਲਿਸ ਵਾਲੇ ਭਰਾਵਾਂ ਨੂੰ ਕਹਿਣਾ ਪੁਲਿਸ ਵਾਲਿਆਂ ਦਾ ਬਹੁਤ ਵਧੀਆ ਰੋਲ ਰਿਹਾ ਕੁਛ ਸਿਵਲ ਵਾਲਿਆਂ ਨੇ ਮਾੜਾ ਰੋਲ ਪਲੇ ਕੀਤਾ ਅਤੇ ਯਾਰ ਇਸ ਸਮੇਂ 'ਤੇ ਨਾ ਕਰੋ ਸਪੈਸ਼ਲ ਜਿਹੜਾ ਡੀ ਸੀ ਸਾਹਿਬ ਦਾ ਬਹੁਤ ਵਧੀਆ ਰੋਲ ਰਿਹਾ ਮੈਡਮ ਨੂੰ ਕੋਈ ਗੱਲ ਕਰਦੇ ਹਾਂ ਕੋਈ ਵੀ ਗੱਲ ਆਉਂਦੀ ਹੈ ਗਾਹੇ ਬੁਆਏ ਉਹ ਸੁਣਦੇ ਆ ਅਤੇ ਸਾਡਾ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੇ ਸਰ ਕੁਝ ਦਿਨ ਪਹਿਲਾਂ ਚਰਨਜੀਤ ਚੰਨੀ ਮੰਤਰੀ ਸਾਹਿਬ ਇੱਥੇ ਆਏ ਸੀਗੇ ਪਿੰਗਲ ਵਾੜਾ ਮਨਾਉਣ ਲਈ ਅਤੇ ਉਹਨਾਂ ਨੇ ਪਿੰਗਲ ਵਾੜੇ ਦੇ ਵਿੱਚ ਹੀ ਇੱਕ ਲੇਡੀਜ਼ ਨੂੰ ਘਰ ਜਾਣ ਲਿਖਿਆ ਸਰ ਦੇਖੋ ਜੀ ਉਹ ਬੜੀ ਮਤਭਾਗੀ ਘਟਨਾ ਅਤੇ ਆਪਾਂ ਵੈਸੇ ਹੀ ਗੱਲ ਕਹੀਏ ਨਾ ਪੰਜਾਬੀ ਦੀ ਕਹਾਵਤ ਹੈਗੀ ਹੈ ਵੀ ਬੰਦਾ ਨਾ ਜਿਹੜਾ ਜਿਹੜੇ ਖੇਮੇ 'ਚ ਹੋਵੇ ਨਾ ਜ਼ਿਮੀਦਾਰ ਜਿਵੇਂ ਨੂੰ ਜ਼ਿਮੀਦਾਰ ਦੀ ਸਮੱਸਿਆ ਪਤਾ ਹੁੰਦੀ ਹੈ ਕੋਈ ਜੇ ਆਰਕਸ਼ਣ ਹੈਗਾ ਜੇ ਰਿਜ਼ਰਵੇਸ਼ਨ ਹੈਗੀ ਹੈ ਤਾਂ ਐਸ ਸੀ ਨੂੰ ਐਸ ਸੀ ਦੀਆਂ ਸਮੱਸਿਆਵਾਂ ਪਤਾ ਹੁੰਦੀਆਂ ਪਰ ਇੱਕ ਚੀਜ਼ ਹੈ ਪੇਟ ਦੀ ਅੱਗ ਕਹਿ ਲਓ ਭੁੱਖ ਕਹਿ ਲਓ ਖਾਣਾ ਜੋ ਮਰਜ਼ੀ ਹੈ ਅਤੇ 2 ਫੁਲਕੇ ਖਾਣੇ ਆ ਪਰ ਜਿਹੜੀ 2400 ਰੁਪਏ 'ਚ ਗੁਜ਼ਾਰਾ ਕਰਨਾ ਜੇ ਉਹ ਮੁਲਾਜ਼ਮ ਹੈ ਜੋ ਕਹਿੰਦੇ ਵੀ ਲੱਗਿਆ ਉਹਨੇ ਜੇ ਗੱਲ ਵੀ ਕਰਦੇ ਜੇ ਬਤੌਰ ਮੰਤਰੀ ਤੁਸੀਂ ਉਸੀ ਇਲਾਕੇ ਦੀ ਨੁਮਾਇੰਦਗੀ ਕਰਦੇ ਹੋ ਇੱਕ ਸਫਾਈ ਵਰਕਰ ਨੇ ਜੇ ਉੱਥੇ ਤੁਹਾਨੂੰ ਪੱਕਾ ਕਰਨ ਵਾਸਤੇ ਕਹਿ ਵੀ ਦਿੱਤਾ ਸਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਪਿਛਲੇ ਤਿੰਨ ਵਾਰੀ MLA ਬਣੇ ਨੇ ਇਹਨਾਂ ਨੇ 9 ਸਾਲ ਪਹਿਲਾਂ ਸਾਨੂੰ ਵਾਅਦਾ ਕੀਤਾ ਸੀ ਵੀ ਜੋ ਸਾਡੀ ਸਰਕਾਰ ਆ ਵੀ ਪੱਕਾ ਕਰਾਂਗੇ ਅਤੇ ਇਹਨੂੰ ਪੱਕਾ ਨਹੀਂ ਕਿ ਮੰਤਰੀ ਸਾਨੂੰ ਇੱਕ ਵਾਅਦਾ ਯਾਦ ਕਰਾਇਆ ਗਿਆ ਜੀ ਵਾਅਦਾ ਯਾਦ ਕਰਾਇਆ ਅਤੇ ਉਸਨੂੰ ਜੇ ਪੱਕੇ ਉਹਨੇ ਗੱਲ ਕਹਿਤੀ ਅਵਲਾ ਤਾਂ ਉਹਨੂੰ ਕਹਿਣਾ ਚਾਹੀਦਾ ਸੀ ਹਾਂ ਅਸੀਂ ਤੁਹਾਨੂੰ ਪੱਕਾ ਕਰਾਉਂਦੇ ਹਾਂ ਜਦ ਕਰਾਉਣੇ ਚਾਹੀਦੇ ਸੀ ਪਰ ਘੱਟੋ ਘੱਟ ਉਹਦੇ ਨਾਲ ਦੁਰਵਿਹਾਰ ਨਹੀਂ ਕਰਨਾ ਚਾਹੀਦਾ ਉਹ ਬਹੁਤ ਹੀ ਮਾੜੀ ਗੱਲ ਆ ਇੱਕ ਚਲੋ ਸਫਾਈ ਸੇਵਕ ਹੈਗੇ ਉਹ ਲੇਡੀ ਹੈ ਅਤੇ ਉਹ ਮੌਕੇ 'ਤੇ ਅੱਛਾ ਆਪ ਵੀ ਉਹ ਝਾੜੂ ਚੱਕ ਕੇ ਉਹਨਾਂ ਦੇ ਨਾਲ ਖੜੇ ਨੇ ਅਤੇ ਇੱਕ ਵਿਧਵਾ ਲੇਡੀ ਹੈ ਅੱਛਾ ਉਸ ਤੋਂ ਇਲਾਵਾ ਮੈਂ ਹੋਰ ਕਹਿੰਦਾ ਵੀ ਦੇਖੋ ਜੀ ਜੇ ਬੰਦਾ SC ਭਾਈਚਾਰੇ ਜਾਂ ਦਲਿਤ ਭਾਈਚਾਰੇ ਨਾਲ ਆਪ ਸੰਬੰਧ ਰੱਖਦਾ ਹੋਇਆ SC ਨਾਲ ਇਨਸਾਫ਼ ਨਹੀਂ ਕਰ ਸਕਦਾ ਤਾਂ ਉਸ ਤੋਂ ਹੋਰ ਕੋਈ ਕੀ ਇਨਸਾਫ਼ ਰੱਖ ਦੀ ਆਸ ਰੱਖ ਸਕਦਾ ਸੋ ਇਹ ਬੜੀ ਮਾੜੀ ਗੱਲ ਆ ਅਤੇ ਮੈਂ ਇਹਦੇ ਸਖ਼ਤ ਲਫ਼ਜ਼ਾਂ ਦੀ ਨਿਖੇਧੀ ਕਰਦਾ ਇਸ ਬਾਰੇ ਉਹਨੂੰ ਉਹਦੀ ਉਸ ਤੋਂ ਮਾਫ਼ੀ ਮੰਗਣੀ ਚਾਹੀਦੀ ਮੰਤਰੀ ਸਾਹਿਬ ਨੂੰ ਇਸ ਸਰਕਾਰ ਵੱਲੋਂ ਮਾਫ਼ੀ ਮੰਗਣੀ ਚਾਹੀਦੀ ਮੰਤਰੀ ਸਾਹਿਬ ਨੂੰ ਇਸ ਸਰਕਾਰ ਵੱਲੋਂ ਅਜੇ ਤੱਕ ਸਰਕਾਰ ਵੱਲੋਂ ਜਾਂ ਮੰਤਰੀ ਸਾਹਿਬ ਵੱਲੋਂ ਕੋਈ ਉਹਦੇ ਵੱਲ ਕੋਈ ਮੁੜ ਕੇ ਆਪਣਾ ਬਿਆਨ ਨਹੀਂ ਦਿੱਤਾ ਗਿਆ ਤੁਹਾਨੂੰ ਬਿਆਨ ਨਹੀਂ ਦਿੱਤਾ ਥੈਂਕ ਯੂ ਧੰਨਵਾਦ ਪ੍ਰਸ਼ਾਸਨ ਕੋਲ ਆਏ ਵੀ NGO ਆਪਣੇ ਵਲੰਟੀਅਰ ਦੇਣ ਨੂੰ ਤਿਆਰ ਹੈ ਨਾ ਤਾਂ ਵਲੰਟੀਅਰ ਵਾਸਤੇ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਉਸ ਤੋਂ ਬਾਅਦ ਅਸੀਂ ਖੁਦ ਰਾਸ਼ਨ ਵੰਡਣ ਵਾਸਤੇ ਕਿੱਟਾਂ ਤਿਆਰ ਕਰੀਆਂ ਅਸੀਂ ਉਹਨਾਂ ਨੂੰ ਕਿਹਾ ਜੀ ਅਸੀਂ ਕਿੱਟਾਂ ਵੰਡਣ ਦੀ ਸਾਨੂੰ ਇਜਾਜ਼ਤ ਦਿੱਤੀ ਜਾਵੇ ਲੇਕਿਨ ਉਹ ਕਹਿੰਦੇ ਆ ਜੀ ਕਿੱਟਾਂ ਸਾਨੂੰ ਦਿਓ ਅਤੇ ਅਸੀਂ ਆਪ ਵੰਡਾਂਗੇ ਪਰ ਆਪ ਉਹ ਵੰਡਾ ਰਹੇ ਹਾਂ ਰੂਲਿੰਗ ਪਾਰਟੀ ਵੱਲੋਂ ਜਦੋਂ ਕਿ ਲੋਕ ਪੈਸਾ ਆਪਣਾ ਇਕੱਠਾ ਕਰਕੇ ਆਪ ਵੰਡ ਰਹੇ ਹਨ ਨਾ ਉਹ ਆਪਣਾ ਕੋਈ ਮੁਲਾਜ਼ਮ ਦੇ ਰਹੇ ਨਾਲ ਆਪਣਾ ਮੁਲਾਜ਼ਮ ਦੇਣ ਨਾਲ ਜਿਸ ਏਰੀਏ 'ਚ ਵੰਡਣਾ ਤਾਂ ਕਿ ਉਹ ਪਰਮਾਨੈਂਟ ਹੋਵੇ ਅਸੀਂ ਹੁਣ ਕੀ ਕਰਿਆ ਜੀ ਅਸੀਂ 20 ਪਰਿਵਾਰ ਚੂਜ਼ ਕਰੇ ਉਹ 20 ਪਰਿਵਾਰਾਂ ਨੂੰ ਜਿਸ ਦਿਨ ਦਾ ਲੋਕਡਾਊਨ ਸ਼ੁਰੂ ਹੋਇਆ ਹੁਣ ਤੱਕ ਅਸੀਂ ਉਹਨਾਂ ਨੂੰ ਰੈਗੂਲਰ ਰਾਸ਼ਨ ਪਹੁੰਚਾ ਰਹੇ ਹਾਂ ਪੱਕਾ ਖਾਣਾ ਵੀ ਦੇ ਰਹੇ ਹਾਂ ਜਦੋਂ ਰਾਸ਼ਨ ਉਹਨਾਂ ਕੋਲ ਮੁੱਕ ਜਾਂਦਾ ਇਮੀਡੀਏਟ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਉਹਨਾਂ ਨੂੰ ਪੱਕਾ ਰਾਸ਼ਨ ਦੇ ਰਹੇ ਹਾਂ ਉਸ ਤੋਂ ਬਾਅਦ ਫਿਰ ਰਾਸ਼ਨ ਇਕੱਠਾ ਕਰਕੇ ਉਹਨਾਂ ਨੂੰ ਰਾਸ਼ਨ ਵੀ ਅਸੀਂ ਦੁਬਾਰਾ ਪਹੁੰਚਾ ਰਹੇ ਹਾਂ ਲਗਾਤਾਰ ਉਸ ਦਿਨ ਤੋਂ ਅਸੀਂ ਉਹਨਾਂ ਨੂੰ ਇਹ ਪਹੁੰਚਾ ਰਹੇ ਹਾਂ ਲੇਕਿਨ ਪ੍ਰਸ਼ਾਸਨ ਸਾਨੂੰ ਕਹਿੰਦਾ ਕਿ ਸਾਨੂੰ ਦੇ ਦਿਓ ਕਿੱਟਾਂ ਅਸੀਂ ਵੰਡਾਂਗੇ ਹੁਣ ਤੱਕ ਅਸੀਂ 400 ਦੇ ਕਰੀਬ ਕਿੱਟ ਵੰਡ ਚੁੱਕੇ ਹਾਂ ਔਰ ਤਕਰੀਬਨ 150 ਪਰਿਵਾਰਾਂ ਨੂੰ 3 ਦਿਨ ਲਗਾਤਾਰ ਰਾਸ਼ਨ ਦਿੱਤਾ ਰਾਧਾ ਸਵਾਮੀ ਸਤਸੰਗ ਘਰ ਵੱਲੋਂ ਤਿਆਰ ਹੋ ਕੇ ਆਉਂਦਾ ਉਹ ਵੀ ਕਾਂਗਰਸੀ ਵਾਰਡਾਂ 'ਚ ਵੰਡਿਆ ਜਾਂਦਾ ਇਹ ਨਹੀਂ ਹੈ ਕਿ ਉਹ ਆਮ ਤੌਰ ਤੇ ਸਾਰਿਆਂ ਨੂੰ ਵੰਡਿਆ ਜਾਵੇ ਸਪੈਸ਼ਲ ਵਾਰਡ ਚੂਜ਼ ਕਰਕੇ ਵੰਡਿਆ ਜਾ ਰਿਹਾ ਸਰ MC ਸਾਹਿਬਾਨ ਨੂੰ ਕੀ ਸਮੱਸਿਆ ਆ ਰਹੀ ਹੈ ਤੇ MC ਸਾਹਿਬਾਨ ਨਾਲ ਗੱਲ ਹੋਈ ਹੈ ਵੀ ਜਿਹੜੀ ਸੈਂਟਰ ਸਰਕਾਰ ਵੱਲੋਂ 3 ਮਹੀਨੇ ਦੀ 15 ਕਿਲੋ ਕਣਕ ਤੇ 3 ਕਿਲੋ ਦਾਲ ਆਈ ਹੈ ਉਹ ਅਜੇ ਤੱਕ ਇਹਨਾਂ ਨੂੰ ਡਿਸਟ੍ਰੀਬਿਊਟ ਨਹੀਂ ਹੋਈ ਉਹਨਾਂ ਦੀ ਡਿਮਾਂਡ ਹੈਗੀ ਹੈ ਵੀ ਸਟੇਟ ਸਰਕਾਰ ਨੂੰ ਚਾਹੀਦਾ ਵੀ ਉਹ ਇਲਾਕੇ ਜਿਹੜੇ ਸਬੰਧਤ ਬੰਦਿਆਂ ਨੂੰ ਹੈਗੀ ਆ ਉਹ ਸਾਰਿਆਂ ਨੂੰ ਵੰਡੀ ਜਾਵੇ ਇਹ ਮੇਨ ਸਮੱਸਿਆ ਹੈ ਲੋਕਲ ਜਿਹੜੇ ਮਰਿੰਡੇ 'ਚ ਸਮੱਸਿਆ ਅਸੀਂ ਦੱਸ ਰਹੇ ਹਾਂ ਕਿ ਇਸ ਨਾਲ ਡਿਸਕਸ ਹੋਈ ਹੈ ਉਹ ਹੈ ਜਿਹੜੇ ਸੈਂਟਰ ਸਰਕਾਰ ਵੱਲੋਂ ਜਿਹੜੀ 3 ਮਹੀਨੇ ਦਾ 15 ਕਿਲੋ ਜਿਹੜਾ ਆਟਾ ਹੈ ਅਤੇ 3 ਕਿਲੋ ਦਾਲ ਆਈ ਹੈ ਉਹਨਾਂ ਨੂੰ ਹੈਗਾ ਵੀ ਜਾਂ ਤਾਂ ਜਿਹੜੇ ਲੋਕਲ MC ਸਾਹਿਬਾਨ ਨੇ ਉਹ ਵੰਡਣ ਜਾਂ ਪ੍ਰਸ਼ਾਸਨ ਖੁਦ ਵੰਡੇ ਜਿਸ ਨਿਰਪੱਖਤਾ ਚਾਹੀਦੀ ਹੈ ਪਰ ਇਹ ਨਹੀਂ ਹੈਗਾ ਵੀ
जी हेल्प है स्कीम है वह तो हैगी है सेंटर गवर्नमेंट की। यह पक्षपात करके अपने कांग्रसी जेडे एम सी ने चाहे हारे हुए हैं तो दूजे उन्होंने मूड करके ये वंडाई जा रही है, ये गलत है। जी ये सेंटर सरकार की स्कीम है तो वह सिरा भी सेंटर सरकार में जाना चाहिए, जो कोई स्टेट गवर्नमेंट नहीं है तो उन्होंने थोड़ा मतलब या तो प्रशासन ने वंडे जी या फिर सारे नाल बिल्कुल प्रशासन वंडे या सारे चाहे एन जी ओज हो रहा है सारी पार्टियां वाले इन्होंने नाल लगे वंडे। फिर थोड़े वलंटीयर तैयार ने जी अकाली दल दे थोड़े वलंटीयर सब सब तैयार ने ऑलरेडी पहला भी यह शहर च जिवें आप जानते हो सारे ये सारे ही वलंटीयर तैयार ने पहला भी लंगर होर बड़ी सेवा रल मिल के की।